ਜਿੱਥੇ ਸਾਡੀਆਂ ਮਤਲਬ 41 ਜਥੇਬੰਦੀਆਂ ਦੇ ਆਗੂ ਸਹਿਬਾਨ ਸੰਯੁਕਤ ਕਿਸਾਨ ਮੋਰਚਾ ਦੇ ਆਗੂ ਸਹਿਬਾਨ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਦੂਸਰੇ ਪਾਸਿਓਂ ਸਾਡੇ ਰੇਲ ਮੰਤਰੀ ਜੀ, ਸਾਡੇ ਐਗਰੀਕਲਚਰ ਮੰਤਰੀ ਜੀ ਔਰ ਸਾਡੇ ਵਣਜ ਰਾਜ ਮੰਤਰੀ ਜੀ ਸ਼ਾਮਲ ਹੋਏ, ਨਾਲ ਉਹਨਾਂ ਦੇ ਅਧਿਕਾਰੀ ਸਹਿਬਾਨ ਵੀ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਅੱਜ ਦੀ ਮੀਟਿੰਗ ਦੇ ਵਿੱਚ ਸਭ ਤੋਂ ਪਹਿਲਾਂ ਮਤਲਬ ਸਾਡਾ ਅਸੀਂ ਇੱਕ ਏਜੰਡਾ ਜਿਹੜਾ ਭੇਜਿਆ ਹੋਇਆ ਸੀ ਸਰਕਾਰ ਨੂੰ ਲਿਖਤੀ ਰੂਪ ਦੇ ਵਿੱਚ, ਜਿਹੜੇ ਸਰਕਾਰ ਬਾਰ ਬਾਰ ਇਹ ਕਹਿੰਦੀ ਆ ਰਹੀ ਸੀ ਕਿ ਪ੍ਰਪੋਜ਼ਲ ਦਿਓ ਪ੍ਰਪੋਜ਼ਲ ਦਿਓ, ਪ੍ਰਪੋਜ਼ਲ ਦੇ ਵਿੱਚ ਅਸੀਂ ਡਿਟੇਲ ਦੇ ਵਿੱਚ ਲਿਖ ਕੇ ਭੇਜਿਆ ਸੀ ਕਿ ਸਾਡੀਆਂ ਜਿਹੜੀਆਂ ਪਹਿਲੀਆਂ ਹੀ ਮੰਗਾਂ ਹੈ ਕਿ ਕਾਨੂੰਨ ਰੱਦ ਕੀਤੇ ਜਾਣ, ਜਾਂ ਮਤਲਬ ਜਿਸ ਤਰ੍ਹਾਂ ਜਿਵੇਂ ਬਿਜਲੀ ਐਕਟ ਸੀ ਉਹਨੂੰ ਰੱਦ ਕੀਤਾ ਜਾਏ, ਜਾਂ ਉਸ ਦੇ ਨਾਲ ਜਿਵੇਂ MSP ਦੀ ਸਾਡੀ ਮੰਗ ਸੀਗੀ ਕਿ ਉਹਦਾ ਕਾਨੂੰਨ ਬਣਾਇਆ ਜਾਏ, ਜਾਂ ਜਿਵੇਂ ਇਸ ਤਰ੍ਹਾਂ ਸਾਡੇ 'ਤੇ ਪਰਾਲੀ ਦਾ ਇਹਨਾਂ ਨੇ ਮਤਲਬ ਬਹੁਤ ਵੱਡਾ ਬੋਝ ਪਾਉਣ ਦਾ ਯਤਨ ਕੀਤਾ ਸੀ, ਉਹ ਕਾਨੂੰਨ ਨੂੰ ਵਾਪਸ ਲਿਆ ਜਾਵੇ। ਇਹ ਸਾਰੀਆਂ ਗੱਲਾਂ ਨੂੰ ਅਸੀਂ ਮਤਲਬ ਇੱਕ ਚਿੱਠੀ ਦੇ ਰੂਪ ਦੇ ਵਿੱਚ, ਮੰਗ ਪੱਤਰ ਨਾ ਹੋ ਕੇ ਉਹਨੂੰ ਚਿੱਠੀ ਦੇ ਰੂਪ ਦੇ ਵਿੱਚ, ਇੱਕ ਪ੍ਰਪੋਜ਼ਲ ਦੇ ਰੂਪ ਦੇ ਵਿੱਚ ਅਸੀਂ ਸਰਕਾਰ ਨੂੰ ਭੇਜਿਆ ਸੀ ਕਿ ਸਰਕਾਰ ਦੱਸੇ ਇਹਨਾਂ ਨੂੰ ਆਪਦੀ ਕੀ ਥਿਊਰੀ ਹੈ, ਕਿਸ ਤਰੀਕੇ ਦੇ ਨਾਲ ਸਰਕਾਰ ਇਹਨਾਂ ਨੂੰ ਵਾਪਸ ਲੈਣਾ ਚਾਹੁੰਦੀ ਹੈ ਅਤੇ ਕਿਵੇਂ ਵਾਪਸ ਲੈਂਦੀ ਹੈ। ਉਹਦੇ 'ਤੇ ਇੱਕ ਇੱਕ ਦੇ ਉੱਤੇ ਸਰਕਾਰ ਦਾ ਅਸੀਂ ਮਤਲਬ ਆਵਾਜ਼ ਸੁਣੀਓ, ਸਰਕਾਰ ਦੀ ਗੱਲ ਸੁਣੀ, ਦੱਸੋ ਤੁਸੀਂ ਇਹਨਾਂ 'ਤੇ ਕੀ ਕਰਦੇ ਹੋ, ਪਹਿਲੇ 'ਤੇ ਕਿਵੇਂ ਕਰਦੇ ਹੋ, ਦੂਸਰੇ 'ਤੇ ਕਿਵੇਂ ਕਰਦੇ ਹੋ, ਤੀਸਰੇ 'ਤੇ ਕਿਵੇਂ ਕਰਦੇ ਹੋ। ਤਾਂ ਜਿਸ ਵੇਲੇ ਪਹਿਲੇ ਕਾਨੂੰਨ ਦੀ ਗੱਲ ਆ ਰਹੀ ਸੀ ਤਾਂ ਉਸ ਵੇਲੇ ਸਰਕਾਰ ਵੱਲੋਂ ਬਾਰ ਬਾਰ ਇਹ ਗੱਲ ਆ ਰਹੀ ਸੀ ਕਿ ਅਸੀਂ ਇਹਦੀਆਂ ਸੋਧਾਂ ਕਰ ਦਿੰਦੇ ਹਾਂ, ਸੋਧਾਂ ਭਾਵੇਂ ਜਿੰਨੀਆਂ ਵੀ ਹਿੱਤਾਂ ਨੂੰ ਲੱਗਦੀਆਂ, ਜਿੱਥੇ ਵੀ ਗਲਤੀ ਲੱਗਦੀ ਹੈ ਸਾਰੇ ਸੋਧਾਂ ਕਰ ਦਿੰਦੇ ਹਾਂ, ਤਾਂ ਤੁਸੀਂ ਇਹਨਾਂ ਨੂੰ ਮਤਲਬ ਵਾਪਸ ਲੈਣ ਦੀ ਗੱਲ ਨਾ ਕਰੋ। ਉਸ ਥਾਂ ਦੇ ਉੱਤੇ ਅਸੀਂ ਕਿਹਾ ਵੀ ਚਲੋ ਤੁਸੀਂ ਜਿਹੜਾ ਕਰ ਜਿਹੜਾ ਤੁਹਾਡਾ ਸੋਚ ਆ ਉਹ ਸਾਨੂੰ ਦੱਸਦੇ ਜਾਓ, ਸਾਡੇ ਸਾਰੇ ਦੇ ਸਾਰੇ ਕਾਨੂੰਨਾਂ ਜਿਹੜੇ ਆ ਨੁਕਤੇ ਆ ਉਹਨਾਂ ਸਾਰਿਆਂ ਦੇ ਉੱਤੇ ਆਪਦੀ ਆਪਦਾ ਮਤਲਬ ਤੁਸੀਂ ਸਰਕਾਰ ਵਿਚਾਰ ਦੇਵੇ ਪਹਿਲਾਂ। ਤਾਂ ਇਸੇ ਤਰ੍ਹਾਂ MSP ਦੇ ਉੱਤੇ ਆ ਕੇ ਸਰਕਾਰ ਨੇ ਆਪਦਾ ਵਿਚਾਰ ਇਹ ਦਿੱਤਾ ਕਿ ਅਸੀਂ MSP ਦਾ ਕਾਨੂੰਨ ਬਣਾਉਣਾ ਸਾਡੇ ਲਈ ਔਖਾ ਹੈ, ਲੇਕਿਨ ਤੁਹਾਨੂੰ ਅਸੀਂ ਲਿਖਤੀ ਗਰੰਟੀ ਜ਼ਰੂਰ ਦੇ ਸਕਦੇ ਹਾਂ, ਜਾਂ ਅਸੀਂ ਇਹ 'ਤੇ ਇੱਕ ਕਮੇਟੀ ਬਣਾ ਦਿੰਦੇ ਹਾਂ ਜਿਹੜੀ ਕਮੇਟੀ ਸਰਕਾਰ ਵੱਲੋਂ ਰਜਿਸਟਰ ਹੋਏਗੀ। ਲੇਕਿਨ ਉਹਦੇ ਇਹਨਾਂ ਦੋਹਾਂ ਗੱਲਾਂ ਦੇ ਉੱਤੇ ਹਜੇ ਜਥੇਬੰਦੀਆਂ ਦੀ ਕੋਈ ਸਹਿਮਤੀ ਨਹੀਂ ਹੋਈ। ਬਿਲਕੁਲ ਅਸੀਂ ਇਹਨਾਂ ਨੂੰ ਇਹ ਕਹਿ ਕੇ ਆਏ ਹਾਂ ਕਿ ਇਹਨਾਂ ਗੱਲਾਂ 'ਤੇ ਅਸੀਂ ਬਿਲਕੁਲ ਸਹਿਮਤ ਨਹੀਂ, ਸਾਡਾ ਅੰਦੋਲਨ ਜਿਉਂ ਦੀ ਤਿਉਂ ਜਾਰੀ ਆ, ਚੱਲਦਾ ਰਹੇਗਾ ਜਿੰਨਾ ਚਿਰ ਸਰਕਾਰ ਇਹਦੇ 'ਤੇ ਪੋਜ਼ਿਟਿਵ ਨਹੀਂ ਹੁੰਦੀ। ਅਗਲੀ ਗੱਲ ਸੀਗੀ ਕਿ ਸਰਕਾਰ ਲੈ ਕੇ ਆਈ ਕਿ ਜਿਹੜਾ ਤੁਹਾਡੇ 'ਤੇ ਅਸੀਂ ਪਰਾਲੀ ਦੇ ਐਕਟ ਬਣਾਇਆ, ਜਿਹੜਾ ਤੁਹਾਡੇ 'ਤੇ ਕਾਨੂੰਨ ਦੇ ਅਨੁਸਾਰ 1 ਕਰੋੜ ਰੁਪਏ ਜੁਰਮਾਨੇ ਦੇ ਦਾ ਪ੍ਰਾਵਧਾਨ ਕੀਤਾ ਗਿਆ ਅਤੇ ਨਾਲ 5 ਸਾਲ ਸਜ਼ਾ ਦਾ ਕਿਸਾਨ ਨੂੰ ਜਿਹੜਾ ਵੀ ਪਰਾਲੀ ਨੂੰ ਅੱਗ ਲਾਏਗਾ ਉਹਨੂੰ ਹੋਣ ਦਾ ਸੀ, ਉਹਦੇ 'ਤੇ ਸਰਕਾਰ ਨੇ ਕਿਹਾ ਕਿ ਅਸੀਂ ਇਹ ਵਾਪਸ ਲੈਂਦੇ ਹਾਂ, ਕਿਸਾਨ ਨੂੰ ਅਸੀਂ ਇਸ ਪਰਾਲੀ ਇਸ ਪੋਲਿਊਸ਼ਨ ਵਾਲੇ ਐਕਟ ਦੇ ਵਿੱਚੋਂ ਬਾਹਰ ਕੱਢਦੇ ਹਾਂ, ਕਿਸਾਨ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਵੇਗੀ। ਇਸੇ ਤਰ੍ਹਾਂ ਜਿਹੜਾ ਅੱਗੇ ਆਇਆ ਫਿਰ ਜਿਹੜਾ ਬਿਜਲੀ ਦਾ ਐਕਟ ਸੀ, ਬਿਜਲੀ 2020 ਬਿਜਲੀ ਸੁਧਾਰ ਐਕਟ 2020, ਉਹਦੇ 'ਤੇ ਸਰਕਾਰ ਨੇ ਕਿਹਾ ਵੀ ਅਸੀਂ ਇਹ ਵਾਪਸ ਲੈਂਦੇ ਹਾਂ, ਇਹ ਅਸੀਂ ਮਤਲਬ ਲਾਗੂ ਨਹੀਂ ਕਰਾਂਗੇ। ਇਹਨਾਂ ਦੋਹਾਂ ਕਾਨੂੰਨਾਂ ਦੇ ਨਾਲ ਦੋਹਾਂ ਗੱਲਾਂ ਜਿੰਨੀਆਂ ਮੰਨੀ ਹੈ ਸਰਕਾਰ, ਅਗਰ ਉਹ ਬਿਜਲੀ ਦੀ ਗੱਲ ਮੰਨੀ ਹੈ ਤਾਂ ਸਮਝ ਲਓ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਹੋਇਆ ਇਸ ਗੱਲ ਦੇ ਵਿੱਚ ਕਿ ਇੱਕ ਗੱਲ ਅਸੀਂ ਇਹ ਮਨਾ ਲਈ ਹੈ ਕਿ ਤੁਹਾਨੂੰ ਜਿਹੜੇ ਬਿਜਲੀ ਦੇ ਬਿੱਲ ਲਾਉਣ ਨੂੰ ਫਿਰਦੀ ਸੀ ਸਰਕਾਰ ਉਹ ਨਹੀਂ ਲੱਗ ਸਕਣਗੇ, ਸਾਡੇ ਮਜ਼ਦੂਰਾਂ ਨੂੰ ਜਿਹੜੇ ਬਹੁਤ ਵੱਡੀ ਪੱਧਰ ਦੇ ਉੱਤੇ ਵਿਚਾਰਿਆਂ ਨੂੰ ਇੱਕ ਇੱਕ ਸਹੂਲਤ ਮਿਲਦੀ ਸੀ ਉਹ ਸਰਕਾਰ ਬੰਦ ਕਰਨਾ ਚਾਹੁੰਦੀ ਸੀ, ਲੇਕਿਨ ਹੁਣ ਸਰਕਾਰ ਉਹ ਵੀ ਬੰਦ ਨਹੀਂ ਕਰ ਸਕੇਗੀ। ਪਰਾਲੀ ਸਾੜਨ ਵਾਲੇ ਜਿਹੜਾ ਇੱਕ ਬਹੁਤ ਵੱਡਾ ਇੱਕ ਤਲਵਾਰ ਲਟਕਦੀ ਸੀ ਸਾਡੇ ਕਿਸਾਨਾਂ ਦੇ ਸਿਰ 'ਤੇ, ਇਹਦੇ ਸੰਬੰਧ ਦੇ ਵਿੱਚ ਵੀ ਸਰਕਾਰ ਨੇ ਇਹ ਕਿਸਾਨ ਨੂੰ ਇਸ ਪੋਲਿਊਸ਼ਨ ਵਾਲੀ ਇਸ ਐਕਟ ਦੇ ਵਿੱਚੋਂ ਇਸ ਕਾਨੂੰਨ ਦੇ ਵਿੱਚੋਂ ਬਾਹਰ ਕੱਢਣ ਦੀ ਸਾਡੇ ਨਾਲ ਗੱਲ ਮੰਨੀ ਹੈ, ਅਤੇ ਜੇਕਰ ਇਹ ਹੋ ਜਾਂਦਾ ਹੈ ਤਾਂ ਸਮਝ ਲਓ ਕਿ ਕਿਸਾਨ ਬੇਫਿਕਰ ਹੈ ਇਸ ਗੱਲ ਤੋਂ, ਕਿਸਾਨ ਨੂੰ ਐਡੇ ਵੱਡੇ ਜੁਰਮਾਨੇ ਨਹੀਂ ਹੋ ਸਕਣਗੇ, ਕਿਸਾਨ ਦਾ ਜੇਲ੍ਹ ਜਾਣ ਦੇ ਜਿਹੜੇ ਕਾਨੂੰਨ ਦੇ ਵਿੱਚ ਪ੍ਰਾਵਧਾਨ ਕੀਤਾ ਗਿਆ ਉਹ ਤੋਂ ਕਿਸਾਨ ਬਚੇਗਾ। ਪਰ ਮੇਰੇ ਦੋਸਤੋ ਮੇਰੀ ਬੇਨਤੀ ਇਹ ਹੈ ਕਿ ਇਹ ਭਾਵੇਂ ਸਰਕਾਰ ਮੰਨ ਗਈ ਹੈ ਲੇਕਿਨ ਸਾਡੀ ਲੜਾਈ ਹਜੇ ਜਾਰੀ ਹੈ। ਇੱਥੇ ਇਹ ਨਹੀਂ ਮੰਨ ਲੈਣਾ ਕਿ ਅਸੀਂ ਜਿੱਤ ਗਏ ਹਾਂ, ਅਸੀਂ ਬਹੁਤ ਕੁਛ ਹਾਸਲ ਕਰ ਲਿਆ, ਨਹੀਂ ਬਿਲਕੁਲ ਨਹੀਂ, ਲੜਾਈ ਜਿਉਂਦੀ ਤਿਉਂ ਜਾਰੀ ਹੈ। ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਲਾਸਟ ਦੇ ਉੱਤੇ ਜਿਹੜੀ ਸਰਕਾਰ ਦੀ ਸਾਡੇ ਨਾਲ ਗੱਲਬਾਤ ਹੁੰਦੀ ਰਹੀ ਹੈ, 4 ਤਰੀਕ ਸਾਨੂੰ ਦੁਬਾਰਾ ਮੀਟਿੰਗ ਦੀ ਦਿੱਤੀ ਹੈ ਸਰਕਾਰ ਨੇ, ਤਾਂ ਸਰਕਾਰ ਦਾ ਜਿਹੜਾ ਰੁੱਖ ਸੀ ਉਹ ਪੋਜ਼ਿਟਿਵ ਰਿਹਾ। ਸਰਕਾਰ ਨੇ ਇਹ ਗੱਲ ਕਹੀ ਹੈ ਸਾਨੂੰ, ਸਰਕਾਰ ਇੱਥੋਂ ਤੀਕਰ ਵੀ ਕਹਿ ਰਹੀ ਸੀ ਕਿ ਤੁਸੀਂ ਹੁਣੇ ਮੀਟਿੰਗ ਕਰਕੇ ਸਾਨੂੰ ਦੱਸੋ, ਇਸ ਮੀਟਿੰਗ ਦੇ ਵਿੱਚ ਫੈਸਲਾ ਲਈਏ ਆਪਾਂ ਬੈਠ ਕੇ, ਅੱਜ ਰਾਤ ਨੂੰ ਹੀ ਤੁਹਾਡੇ ਇਸ ਇਹਨਾਂ ਮੰਗਾਂ ਦਾ ਅਸੀਂ ਕੋਈ ਨਾ ਕੋਈ ਸਮਾਧਾਨ ਕੱਢੀਏ। ਲੇਕਿਨ ਅਸੀਂ ਸੋਚਦੇ ਸੀਗੇ ਕਿ ਇਹ ਬਹੁਤ ਗੰਭੀਰ ਮਸਲਾ ਹੈ, ਇਹਦੇ 'ਤੇ ਅਸੀਂ ਵਿਚਾਰ ਚਰਚਾ ਕਰਨੀ ਹੈ, ਆਪਦੀ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਕਰਨੀ ਹੈ। ਸਰਕਾਰ ਨੂੰ ਅਸੀਂ ਕਿਹਾ ਵੀ ਅਸੀਂ ਤਾਂ ਕਾਨੂੰਨ ਰੱਦ ਕਰਵਾਉਣੇ ਨੇ, ਤੁਸੀਂ ਰੱਦ ਕਰਨੇ, ਤੁਸੀਂ ਆਪਸ ਵਿੱਚ ਬੈਠ ਕੇ ਫੈਸਲਾ ਲਓ, ਸਰਕਾਰ ਫੈਸਲਾ ਲਵੇ ਇਹਨੂੰ ਕਿਵੇਂ ਰੱਦ ਕਰਨਾ, ਕੀ ਤਰੀਕਾ ਸਰਕਾਰ ਕੋਲ। ਤਾਂ ਇਸ ਕਰਕੇ ਇਹ 4 ਤਰੀਕ ਤੈਅ ਹੋਈ ਹੈ। ਪਿਆਰੇ ਦੋਸਤੋ,
सरकार का यह जो पॉजिटिव रुख तुम थोड़ा एक गल हो नवी पता लगी होनी है कि अज जिहड़ा आपां लंगर लैके गए सी ओ लंगर दे वास्ते भी सरकार नूं इत्थे तिकर आउणा पिया कि साडे नाल उत्थे थल्ले बैठ के आके लंगर छकण लई भी साडी सरकार मजबूर होई है और उत्थे बैठ के लंगर छकिया। इस तों भी गाहां जिहड़ी बीजेपी दी सरकार लगातार इह गल दा रौला पाउंदी सी सानूं अतवादी कहिंदी रही सानूं वक्खवादी कहिंदी रही सानूं तरह तरह के मतलब उलांभे दे के सानूं बदनाम करन दा यतन कीत करदी रही। उसे ही सरकार दे विचों रक्षा मंत्री राजनाथ जी का बयान आता है कि साढ़े देश के अन्नदाता अजिहे शब्द वरतने वाजब नहीं और यह गलत ने। उन्होंने खुद मन के अपने बयान दे विच इस गल का इजहार किया कि किसानों अजिहा शब्द वरतने गलत ने और ठीक नहीं है। इन सारिया गलों जो असं ध्यान देखते हैं तो सानू लग्या कि सरकार का रुख है जो अज का यह कुछ पलटिया हुआ है। ये पलटन का कारण यह नहीं है कि सरकार साडे ते मेहरबान हो गई है, बिल्कुल नहीं है। सरकार को पता लग गया कि अज देश दे विच बहुत बड़ा प्रेशर बन चुका है। पिछले दिनों दे विच तुहानू पता है कल पटना दे विच रैली हुई है किसानों की। किसानों के उस प्रोटेस्ट को वेखदिया भावें सरकार ने साडे किसानों ते लाठियां बरसाइया ने पर यह जरूर सरकार को पता लग गया कि अंदोलन कल्ली दिल्ली की सड़क से नहीं रह गया, अंदोलन बिहार भी चलिया गया। इस तरह हैदराबाद दे विच इकट्ठ होया है। सरकार को पता लग गया कि हैदराबाद दे विच भी लोग जाग पे ने। उस तो अगे तमिलनाडु दे विच एक बहुत बड़ी रैली हुई है जिहदे तो सरकार को पता लग गया कि जिहड़ी असीं कहिंदे सी केवल उत्तर भारत की लड़ाई है, उत्तर भारत के भी कुछ जिले की कुछ स्टेटा के उदा मुद्दा है। अज सरकार को पता लग गया कि केवल उत्तर भारत नहीं, यह उत्तर दक्षण पूर्व के पछम सारे देश का मसला बन गया है। इस करके तुहाडा इस अंदोलन का सिट्टा है मेरे मित्रों, तुसी लड़े हो मोहरी होकर लड़ रहे हो, तुहाडी लड़ाई में समर्थन पूरे देश दे विचों मिल रहा है। इसका दबाव बन चुका सरकार से कोई दौरा नहीं। इस दबाव के विचों सरकार का रुख बदलिया है। रुख बदलदिया सरकार ने तुहाडियां मंगा मनण वाले नूं पैर पटिया है पर इहदे वास्ते हजे बेनती है, लड़ाई जारी है, लड़ाई हजे होर लड़नी पै सकती है। हो सकता 5 दिन लड़नी पवे, हो सकता 10 दिन लड़नी पवे, हो सकता 20 दिन लड़नी पवे, हो सकता महीना 2 महीने लड़नी पवे, लेकिन कानून वापस करवाने साडी जरूरी लोड़ है। जेकर कानून वापस नहीं होंदे तां साडी समझ लो लड़ाई हजे ज्यों दी त्यों जारी है। इह उन्ना चिर लड़ाई लड़नी पैणी है जिन्ना चिर कानूनां नूं साडे मगरों नहीं लाउंदी सरकार। तां मेरे दोस्तों यह गल पूरा ध्यान दे विच लैके बहुत खुश होकर अज यह ना सोच रहे हो भी सरकार साड़ियां मंगा मन गई, थोड़ियां जिहियां मंगा मनियां हजे, बाकी जिहड़ी वड्डियां मंगा उह साड़ियां मंग पईआं ने। अंदोलन हजे जारी है, अंदोलन चलदा रहेगा। सानू इस मीटिंग तो बाद असीं उत्थे अपनी मीटिंग कीती एक, उस मीटिंग दे विच फैसला लिया गया कि सरकार एक थोड़ा जिहा पॉजिटिव होके एक कदम पिछे हटी है। हमलावर रुख सरकार ने पिछे किया होता और साडे नाल थोड़ा जा नेड़े आने की कोशिश की है सरकार ने, तो असी सारे ने मिल के बैठ के यह फैसला लिया कि जिहड़ी असी ट्रैक्टर रैली का प्रोग्राम सी अपना कल नूं आपां ट्रैक्टर रैली कढ़नी सी और यह बहुत बड़ा दबाव सी सरकार का तुहाडी ट्रैक्टर रैली का, तुहाडे इत्थे बैठिया का बहुत प्रैशर है सरकार के उत्ते। तो मेरे दोस्तों फिर असी सारे ने सोचा भी सानूं ट्रैक्टर रैली का जिहड़ा दबाव है जिहड़ा प्रैशर है सरकार से यह ज्यों दी त्यों बहाल रखना चाहिए। इस करके इस ट्रैक्टर रैली नूं रद्द ना समझो जे कितें पता नहीं मैनूं लग्या पता कि कुछ चैनलों के उत्ते यह कहा जा रहा भी यह रद्द करता, बिल्कुल रद्द नहीं किया, यह पोस्टपोन किया क्योंकि 4 तरीक नूं सरकार नाल दोबारा मीटिंग होनी है। थोड़ी इस ट्रैक्टर रैली का दबाव उन्नी देर तक सरकार के सिर के उत्ते तलवार लटकती रहनी चाहिए है, यह प्रैशर बनिया रहना चाहिए। इस गल को मुख रख के आपां ये ट्रैक्टर रैली कैंसल नहीं की, पोस्टपोन की है 4 तरीक तक। अगर सरकार 4 तरीक तक अपने लिए पॉजिटिव सोचती है, फैसला लेंदी है तो बहुत वधिया गल है, असी भी खुशी खुशी सारे खुशियां मनाते हुए घरां नूं जावांगे। चाहांगे परमात्मा कृपा करे साडी सरकार नूं, ये वाहिगुरू की कृपा ही है। मैं समझूंगा जिहड़ा सतबुद्धि इन्हां दे विच आउणी शुरू हुई है चाहे किसी भी पास किसी भी पासों दबाव बनिया
ਵਾਹਿਗੁਰੂ ਮਿਹਰ ਕਰੇ ਆਪਾਂ ਇਹ ਚ ਫਤਿਹ ਹਾਸਲ ਕਰੀਏ। ਸਰਕਾਰ ਲਈ ਵੀ ਚੰਗੀ ਗੱਲ ਹੋਏਗੀ, ਸਾਡੇ ਲਈ ਵੀ ਚੰਗੀ ਗੱਲ ਹੋਏਗੀ, ਅਸੀਂ ਖੁਸ਼ੀ ਖੁਸ਼ੀ ਜਿੱਤ ਹਾਸਲ ਕਰਕੇ ਵਾਪਸ ਚਲ ਗਏ। ਲੇਕਿਨ ਜੇਕਰ ਸਰਕਾਰ ਇਹਦੇ ਤੇ ਫਿਰ ਸੋਚਦੀ ਹੋਵੇ ਕਿ ਇਹ ਅਸੀਂ ਕੋਈ ਟਾਲ ਮਟੋਲ ਦੀ ਨੀਤੀ ਅਖਤਿਆਰ ਕਰਾਂਗੇ, ਤਾਂ ਸਮਝ ਲਿਓ ਕਿ ਬਹੁਤ ਵੱਡੇ ਦੇਸ਼ ਦੇ ਵਿੱਚ ਅੰਦੋਲਨ ਦੀ ਆਸਾਰ ਨਜ਼ਰ ਆ ਰਹੇ ਨੇ। ਕੇਵਲ ਕੱਲਾ ਆਹ ਅੰਦੋਲਨ ਨਹੀਂ ਜਿਹੜਾ ਅੱਜ ਦਿਸ ਰਿਹਾ ਸਰਕਾਰ ਨੂੰ, ਸਰਕਾਰ ਦੇ ਹੱਥਾਂ ਪੈਰਾਂ ਦੀ ਸਿਰਫ ਤੁਹਾਡੇ ਇਸ ਦਿੱਲੀ ਵਾਲੇ ਅੰਦੋਲਨ ਨੇ ਪਾ ਰੱਖੀ ਹੈ। ਲੇਕਿਨ ਪਿਆਰੇ ਦੋਸਤੋ, ਇਹ ਅੰਦੋਲਨ ਬਿਹਾਰ ਦੇ ਵਿੱਚ ਵੀ ਹੋ ਰਿਹਾ ਹੈ, ਤਾਮਿਲਨਾਡੂ ਦੇ ਵਿੱਚ ਵੀ ਹੋ ਰਿਹਾ ਹੈ, ਇਹ ਕਰਨਾਟਕਾ ਕੇਰਲਾ ਦੇ ਵਿੱਚ ਵੀ ਹੋ ਰਿਹਾ ਹੈ, ਸਾਰੀਆਂ ਸਟੇਟਾਂ ਦੇ ਵਿੱਚ ਇਹ ਅੰਦੋਲਨ ਸ਼ੁਰੂ ਹੋ ਚੁੱਕਿਆ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਟਰੈਕਟਰ ਰੈਲੀ ਹੈ ਜਿਹੜੀ ਉਹ ਜਿਉਂ ਦੀ ਤਿਉਂ ਹੈ। ਅਗਰ ਸਰਕਾਰ ਇਹਦੇ 'ਤੇ ਕੋਈ ਫੈਸਲਾ ਨਹੀਂ ਲੈਂਦੀ, ਕੋਈ ਪੋਜ਼ੀਟਿਵ ਰੁੱਖ ਨਹੀਂ ਅਖਤਿਆਰ ਕਰਦੀ, ਤਾਂ ਫਿਰ ਇਸੇ ਤਰ੍ਹਾਂ ਉਹ ਮੀਟਿੰਗ ਤੋਂ ਬਾਅਦ ਆ ਕੇ ਤੁਹਾਡੇ ਨਾਲ ਰੂਬਰੂ ਹੋਵਾਂਗੇ। ਰੂਬਰੂ ਹੋ ਕੇ ਫਿਰ ਤੁਹਾਨੂੰ ਸਾਰੀ ਗੱਲ ਪਲਾਨਿੰਗ ਅਗਲੀ ਦੱਸਾਂਗੇ ਕਿ ਕਿਵੇਂ ਆਪਾਂ ਇਦੋਂ ਆਪਣੀ ਅਗਲੀ ਰਣਨੀਤੀ ਕੀ ਹੋਵੇ, ਅਗਲੀ ਲੜਾਈ ਕੀ ਹੋਵੇ, ਕਿਸ ਤਰ੍ਹਾਂ ਆਪਾਂ ਟਰੈਕਟਰ ਰੈਲੀ ਕਰਨੀ ਹੈ, ਕਿਵੇਂ ਕੀ ਕਰਨਾ, ਕੀ ਕੀਤਾ ਜਾਣਾ, ਉਹ ਸਾਰੇ ਦੇ ਵਿਚਾਰ ਚਰਚਾ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਡੱਲੇਵਾਲ ਸਾਹਿਬ, ਇੱਕ ਸਵਾਲ ਕੁਛ ਜਥੇਬੰਦੀਆਂ ਜਾਂ ਲੋਕਾਂ ਵੱਲੋਂ ਚੁੱਕਿਆ ਜਾ ਰਿਹਾ ਕਿ ਸਰਕਾਰ ਤੁਹਾਨੂੰ ਪਾਗਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਉਹਨਾਂ ਦੇ ਟ੍ਰੈਪ ਦੇ ਵਿੱਚ ਨਾ ਫਸ ਜਾਇਓ, ਇਹਦੇ ਉੱਪਰ ਥੋੜੀ ਜਿਹੀ ਕਲੈਰਿਟੀ। ਹਾਂ ਦੇਖੋ, ਮੈਂ ਇਹ ਵੀ ਕਲੀਅਰ ਕਰਾਂ, ਸਰਕਾਰ ਬਿਲਕੁਲ ਇਹ ਨਾ ਸੋਚਿਓ ਕਿ ਸਰਕਾਰ ਸਾਨੂੰ ਪਾਗਲ ਬਣਾ ਸਕਦੀ ਹੈ। ਉੱਥੇ 40 ਆਗੂ ਬੈਠੇ ਨੇ ਤੁਹਾਡੇ, ਸਰਕਾਰ ਯਤਨ ਕਰ ਸਕਦੀ ਹੈ, ਬਹੁਤ ਯਤਨ ਕੀਤੇ ਨੇ ਸਰਕਾਰ ਨੇ, ਸਾਨੂੰ ਖਿਲਾਰਨ ਦੇ ਯਤਨ ਵੀ ਕੀਤੇ ਨੇ, ਸਾਨੂੰ ਪਾੜਨ ਦੇ ਯਤਨ ਵੀ ਕੀਤੇ ਨੇ, ਸਾਨੂੰ ਬਦਨਾਮ ਕਰਨ ਦੇ ਯਤਨ ਵੀ ਕੀਤੇ ਨੇ, ਲੇਕਿਨ ਕਿਸੇ ਟ੍ਰੈਪ ਦੇ ਵਿੱਚ ਤੁਸੀਂ ਅਸੀਂ ਆਪਾਂ ਫਸੇ ਨਹੀਂ। ਸਰਕਾਰ ਹੋਰ ਵੀ ਜੇ ਕਿਸੇ ਤਰ੍ਹਾਂ ਦਾ ਯਤਨ ਕਰਦੀ ਹੈ, ਮੈਂ ਤੁਹਾਨੂੰ ਪਹਿਲਾਂ ਹੀ ਕੀਤਾ ਹੈ, ਕਹੀਏ ਗੱਲ ਕਿ ਆਪਣਾ ਅੰਦੋਲਨ ਜਾਰੀ ਹੈ, ਅੰਦੋਲਨ ਤੋਂ ਪਿੱਛੇ ਨਹੀਂ ਹਟਣਾ, ਅੰਦੋਲਨ ਜਾਰੀ ਰਹੇਗਾ, ਉਨੀ ਦੇਰ ਤੱਕ ਜਾਰੀ ਰਹੇਗਾ। ਕੀ ਹੋਇਆ, ਆਪਾਂ ਮੈਂ ਪਹਿਲੀ ਬੇਨਤੀ ਕੀਤੀ ਹੈ ਕਿ ਬਹੁਤ ਵੱਡੀ ਜਿੱਤ ਨਹੀਂ ਹਾਸਲ ਹੋਈ ਹਜੇ, ਹਜੇ ਛੋਟੀਆਂ ਮੰਗਾਂ, ਦੋ ਮੰਗਾਂ ਮੰਨੀਆਂ ਸਰਕਾਰ ਨੇ, ਬਾਕੀ ਤੇ ਲੜਾਈ ਜਾਰੀ ਹੈ ਹਜੇ, ਬਾਕੀ ਲੜਾਈ ਮਗਰ ਹੈ, ਉਹ ਲੜਾਈ ਜਿੱਤਣ ਤੱਕ ਆਪਣਾ ਅੰਦੋਲਨ ਜਾਰੀ ਰਹੇਗਾ, ਬਿਲਕੁਲ ਅੰਦੋਲਨ ਵਾਪਸ ਨਹੀਂ ਲਵਾਂਗੇ ਕਿਸੇ ਵੀ ਕਾਰਨ। ਸੋ ਇਸ ਕਰਕੇ ਸਰਕਾਰ ਕਿਸੇ ਟ੍ਰੈਪ ਦੇ ਵਿੱਚ ਨਹੀਂ ਫਸਾ ਸਕੇਗੀ ਆਪਾਂ ਨੂੰ। ਵਾਹਿਗੁਰੂ ਕਿਰਪਾ ਕਰੇ, ਤੁਹਾਡਾ ਸਾਥ ਰਿਹਾ, ਤੁਹਾਡਾ ਪਿਆਰ ਰਿਹਾ, ਜਿੱਤ ਕੇ ਜਾਵਾਂਗੇ। ਡੱਲੇਵਾਲ ਸਾਹਿਬ, ਇੱਕ ਕੁਛ ਨੈਸ਼ਨਲ ਚੈਨਲਾਂ ਵੱਲੋਂ ਇਹ ਦਿਖਾਇਆ ਜਾ ਰਿਹਾ ਕਿ ਕਿਸਾਨਾਂ ਦੀਆਂ 50% ਮੰਗਾਂ ਮੰਨ ਲਈਆਂ ਤੇ ਜਿਹੜਾ ਇਹਨਾਂ ਦਾ ਯੂਥ ਇੱਥੇ ਭੰਗੜੇ ਪਾ ਰਿਹਾ ਤੇ ਇਹ ਹੁਣ 50% ਤੇ ਖੁਸ਼ੀ ਖੁਸ਼ੀ ਘਰ ਨੂੰ ਵਾਪਸ ਮੁੜ ਜਾਣਗੇ, ਇਸ ਤਰੀਕੇ ਨਾਲ ਤੁਹਾਨੂੰ ਲੱਗਦਾ ਕਿ ਢਾਲ ਲਾਉਣ ਦੀ ਕੋਸ਼ਿਸ਼ ਹੈ ਇਸ ਅੰਦੋਲਨ? ਹਾਂ ਦੇਖੋ, ਇਹ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਦੇਖੋ ਨੌਜਵਾਨ ਸਾਡੇ ਬਹੁਤ ਲੰਬੇ ਸਮੇਂ ਤੋਂ ਇਸ ਅੰਦੋਲਨ ਦੇ ਵਿੱਚੋਂ ਕੁਛ ਹਾਸਲ ਕਰਨ ਦੇ ਲਈ ਬੈਠੇ ਸੀ ਔਰ ਵਧੀਆ ਬੈਠੇ ਨੇ, ਬਹੁਤ ਸੋਹਣਾ ਅੰਦੋਲਨ ਮੈਂ ਕਹੂੰਗਾ, ਇਹ ਸਾਡਾ ਯੂਥ, ਸਾਡੀ ਤਾਕਤ ਹੈ, ਇਹਨਾਂ ਨੇ ਅੰਦੋਲਨ ਜਿੱਤਿਆ, ਇਹਨਾਂ ਨੇ ਜਿੰਨੀ ਜਿੱਤ ਹੋਈ ਹੈ ਉਹਨਾਂ ਨੇ ਲੜਾਈ ਲੜੀ ਹੈ, ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ, ਔਰ ਖੁਸ਼ੀ ਵੀ ਹੋਣੀ ਚਾਹੀਦੀ ਸੀ, ਥੋੜ੍ਹਾ ਮਿਲਿਆ ਚਾਹੇ ਕੋਈ ਗੱਲ ਨਹੀਂ, ਹਜੇ ਅੰਦੋਲਨ ਜਾਰੀ ਹੈ, ਅਸੀਂ ਕੋਈ ਅੰਦੋਲਨ ਵਾਪਸ ਨਹੀਂ ਕਰਨ ਲੱਗੇ। ਔਰ ਮੈਂ ਇਹ ਵੀ ਕਹਾਂ ਕਿ ਯੂਥ ਐਡਾ ਪਾਗਲ ਨਾ ਬੇਵਕੂਫ ਨਾ ਸਮਝ ਲਓ ਸਾਡੇ ਯੂਥ ਨੂੰ, ਸਾਡਾ ਯੂਥ ਬਹੁਤ ਸਿਆਣਾ, ਪੜ੍ਹਿਆ ਲਿਖਿਆ, ਐਜੂਕੇਟ ਹੈ, ਹਰ ਇੱਕ ਗੱਲ ਨੂੰ ਸਮਝਦਾ ਹੈ। ਖੁਸ਼ੀ ਮਨਾਈ ਹੈ ਵੱਖਰੀ ਗੱਲ ਹੈ, ਉਹਨਾਂ ਨੂੰ ਚਾਹ ਚੜਿਆ, ਅੱਜ ਕੋਈ ਖੁਸ਼ੀ ਹੋਈ ਹੈ ਉਹਨਾਂ ਦੇ ਮਨ ਦੇ ਅੰਦਰ ਕਿ ਇਸ ਉਹਨਾਂ ਨੇ ਭੰਗੜਾ ਪਾ ਲਿਆ, ਤਾਂ ਕੋਈ ਗੱਲ ਨਹੀਂ। ਲੇਕਿਨ ਇਹ ਨਾ ਸੋਚਿਓ, ਦਿੱਲੀ ਦੀ ਸਰਕਾਰ ਇਹ ਨਾ ਸੋਚ ਬੈਠੇ ਕਿ ਅਸੀਂ ਯੂਥ ਨੂੰ ਇਸ ਗੱਲ ਦੇ ਵਿੱਚ ਲੈ ਕੇ ਅਸੀਂ ਯੂਥ ਨੂੰ, ਯੂਥ ਸਾਡਾ ਕਿਤੇ ਵਾਪਸ ਚਲਿਆ ਜਾਏਗਾ, ਬਿਲਕੁਲ ਨਹੀਂ। ਯੂਥ ਦੇ ਸੁਨੇਹੇ ਇਹ ਨੇ ਕਿ ਤੁਸੀਂ ਤਕੜੇ ਹੋਵੋ, ਅਖੀਰ ਤੱਕ ਲੜਾਂਗੇ, ਤੁਹਾਡੇ ਨਾਲ ਲੜਾ ਖੜੇ ਹਾਂ, ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਔਰ ਜਿੱਤ ਕੇ ਜਾਵਾਂਗੇ। ਡੱਲੇਵਾਲ ਸਾਹਿਬ, ਇੱਕ ਲੰਗਰ ਛਕਦੇ ਸਮੇਂ ਇੱਕ ਸੈਲਫੀ ਕਿਸੇ ਦੀ ਵਾਇਰਲ ਹੁੰਦੀ ਆ, ਉਹਦੇ ਉੱਪਰ ਬਹੁਤ ਸਵਾਲ ਚੁੱਕੇ ਕਈ ਨੈਸ਼ਨਲ ਮੀਡੀਆ ਵਾਲਿਆਂ ਨੇ, ਚੁੱਕਣਗੇ ਵੀ ਰਾਤ ਨੂੰ, ਸਵੇਰੇ ਵੀ ਚੁੱਕਣਗੇ, ਉਹਦੇ ਉੱਪਰ ਥੋੜਾ ਜਿਹਾ ਦੱਸ ਦਿਓ। ਹਾਂ, ਜਿਹੜੀ ਉਹ ਸੈਲਫੀ ਦੀ ਗੱਲ ਆ ਰਹੀ ਹੈ, ਮੈਨੂੰ ਵੀ ਪਤਾ ਲੱਗਿਆ ਕੋਈ ਸੈਲਫੀ ਹੋਈ ਆ ਉੱਥੇ, ਉਹ ਕੌਣ ਆ ਮੰਨਾ, ਇਹਨੂੰ ਸਮਝਣ ਦੀ ਲੋੜ ਹੈ। ਕਿਸਾਨ ਜਥੇਬੰਦੀਆਂ ਦਾ ਕੋਈ ਬੰਦਾ ਨਹੀਂ ਉਹ ਸਾਨੂੰ ਬੱਸ ਸਰਵਿਸ ਪ੍ਰੋਵਾਈਡ ਕਰਵਾਉਂਦਾ ਉੱਥੇ ਜਾਣ ਵਾਸਤੇ, ਕਿਉਂਕਿ ਇਸ ਅੰਦੋਲਨ ਦੀ ਹਮਾਇਤ ਕਰਦਾ ਉਹ ਬੱਸ ਸਰਵਿਸ ਪ੍ਰੋਵਾਈਡ ਕਰਵਾਉਂਦਾ ਹੈ। ਉਹਨੇ ਉੱਥੇ ਕੋਈ ਆਪਣੇ ਲੈਵਲ ਦੇ ਉੱਤੇ ਉਸ ਸਮਝ ਮੁਤਾਬਕ ਸੈਲਫੀ ਲਈ ਹੋ ਸਕਦੀ ਹੈ, ਬਿਲਕੁਲ ਕਿਸੇ ਕਿਸਾਨ ਜਥੇਬੰਦੀ ਦੇ ਕਿਸੇ ਆਗੂ ਦਾ ਕੋਈ ਸੈਲਫੀ ਦਾ ਕੋਈ ਮਤਲਬ ਨਹੀਂ। ਮੈਂ ਤਾਂ ਇੱਥੋਂ ਤੀਕਰ ਵੀ ਕਹੂੰਗਾ ਕਿ ਉੱਥੋਂ ਦੇ ਮੰਤਰੀ ਸਾਹਿਬਾਨ
इस कोशिश दे विच सीगा कि कोई किसान लीडर उन्हां नाल बैठ के रोटी खा ले, लेकिन मैनूं लगदा किसे किसान लीडर ने उन्हां दे टेबल ते बैठ के जाके रोटी भी नहीं खाधी। किसानां ने आपदे वक्खरे बैठ के आपदे चौंकड़े मार के आपदा लंगर उत्थे छकिया। सो इसलिए बिल्कुल यह कोई गल नहीं है, असीं इस गल लई पूरी तरह सतर्क हाँ। और वह जो वीर ने सैल्फी ली है वह कोई बस सर्विस प्रोवाइड करने वाला मतलब ट्रांसपोर्टर वीर है, वो किसान जथेबंदी का किसी संबंध नहीं है।